सत श्री अकाल की हालचाल स्वागत है एक होर गल्लां बातां दे रोमांचक प्रोग्राम दे विच स्वागत तो हो गया पर बर्थडे नहीं जाना चाहिए हजे ना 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 मैं विचों गैप पाता सी मैं कहा यार बेचारा औखा ही ना होने लग पे कि होर कि गर्मिया के दिन है गर्मी ना पैजे बेचारे के पेट च है ना। सो हिमानी का जन्मदिन तो लंघ गया पर एक केक नहीं दो केक कटाए गए अगड़ा रवाज है दो केक तो कदे उ नहीं किसी ने कटाए फिर हिमानी का केक कटाता हिमानी का बर्थडे गिफ्ट मयंक व्लॉग सपोर्ट मी गाइस सपोर्ट पता नहीं कि मंगता की बर्थडे गिफ्ट ज़्यादा महंगा आया सी उसके लिए सपोर्ट मंगता कि चाहिए तेन आओ चलिए हिमानी के जन्मदिन के व्लॉग वाल है पहला रात को घर जाके केक कटा के हूँ वेखते हैं कितने कटा दुबई ना लै जी कि आओ गल्लां बातों का प्रोग्राम शुरू करिए बस बख्शदा नहीं किसी नू सो सैट हो जाइए पर प्रोग्राम शुरू करना होंगे ना फिर सो मैनू यार हाँ सबसक्राइब करके जाया करो बस मैं पहली बार क्या पहला ही वीडियो शुरू होने तो आओ शुरू करिए मैंने बड़े लोग आखते डकार ना मारा कर यार की करा आ जाता हूँ नहीं मारता प्रोमिस है सारे नू होर किद्दां ठीक हो सारे ते ठीक है जी सब नू पता है जी हिमानी दा बर्थडे है ते कल रात 12 बजे आपां दा केक कटा कल रात 12 बजे केक कटाया सी मतलब उहदे च तैनू कोई इशू आया प्रॉब्लम आई कि सोहरा साहब सुते पे से केक च न शामिल नहीं होए तो तू सोचा कि दोबारा केक कटावे ये तो हले वेखे तो पता लगू कितने चलिया पर इशू की सी बारह प्रो कि 11 प्रो 12 प्रो है एक तो पता ही नहीं लगता जी फोन साला भी बड़ा सौखा है ये रौला ये नहीं कि दोबारा अच्छा वो घर चलिया ठीक है पर रौला ये नहीं कि दोबारा केक कटा लग्या तो कोई चक्करमेंट होगा या नहीं एक तो दो ब्लॉग बन जाएंगे दूजी गल सोहरा साहब रात को सुते पे से की पता हूँ उठ के हूँ ता करके मेरे हिसाब ने दिन चलिया केक कटा है ना। सो आओ चलिए आप भी केक खाने हाँ जरूर करो चैनल सब्सक्राइब करना ना भूलो अच्छा ते आपा थोड़ी देर तक चलते ठीक है मैं भी ये दिन को पहले ही कहता तैयार ही हां थोड़ा बहुत और बाकी जो आपा रील्स वगैरह बनानी है उसके लिए तैयार हो जाऊंगा मैं ठीक है ते व्लॉग नु लास्ट तक देखियो ते चलना फिर मैं तैयार नु तो ऐ आखदा जिवें इहदी भवानी दे घर दे बाहर ना फानी हिमानी के घर के बहर ना वेंटी खड़ी होंगी यदि तू घरों तैयार होकर चल जा यार तेरे कड़ा कुर्ता चादरा पाया हों जो वट पैजू जीन तो शर्ट पानी है वट ताकि जिंदगी उदा ही पे खड़े शर्ट पेंट का तो कोई चक्कर ही नहीं पैंता मतलब वह भी इन्ना घर जाके तैयार होंगी है ये उन्हें घर जाके तैयार होंगे ये भी रवाज है कोई तो लॉन्च किया रवाज में वैसे तो तुम रवाजा के सारे की तरसली डाई हुई है तो आह कि रवाज है कि तू उन्हें घर जाके तैयार होवे तो इतने आके चक्कर की है ਕੇ ਖਾਊਗਾ ਮੁੰਡਾ ਤੇ ਮੋਰੀ ਤਿਆਰ ਹੁੰਦਿਆ ਵਾ ਵਾਲ ਬੁਲ ਵਾਂਦੇ ਆ ਸੈੱਟ ਕਰਨ ਦੇ ਵਾਲ ਤਾਂ ਹੀ ਆਪਣੇ ਹੋਰ ਗੱਲਾਂ ਦੀਆਂ ਗੱਲਾਂ ਮੌਲਿਕ ਮੌਲਿਕ ਜ਼ਰੂਰ ਮਸ਼ਹੂਰ ਹੋ ਜਾਊਗਾ ਮੌਲਿਕ ਗੇਮਾਂ ਵਾਲਾ ਚੈਨਲ ਬਣਾ ਲਾ ਮੌਲਿਕ ਤੂੰ ਮੌਲਿਕ ਤਿਆਰ ਪਤਾ ਨਹੀਂ ਕਾਹ ਤੋਂ ਹੁੰਦਾ ਇਹ ਵੀ ਇਹਨਾਂ ਘਰੇ ਆ ਕੇ ਤਿਆਰ ਹੁੰਦਾ ਲੈ ਉਹ ਬੱਲੇ ਬੱਲੇ ਵਾਲਾ ਕੀ ਸੀ ਇਹਦੇ ਚ ਤੇ ਮੈਂ ਸ਼ੀਸ਼ ਨਾਲ ਗਿਆ ਸੀ ਕੇਕ ਲੈਣ ਇਹਦਾ ਤੁਹਾਨੂੰ ਪਤਾ ਹੀ ਹੈ ਅੱਛਾ ਇਟਸ ਅ ਨਿਊ ਬ੍ਰਾਂਡ ਆਸ਼ੀਸ਼ ਹੁਣ ਵਿਚਾਰੇ ਐਂ ਕਰਕੇ ਐਂ ਕਰਤਾ ਯਾਰ ਛੱਡੋ ਪਰ ਤੂੰ ਮੈਂ ਬੇਇੱਜ਼ਤੀ ਕਰਾਂਗਾ ਮੇਰੀ ਉਹੀ ਇੱਜ਼ਤ ਬੜੀ ਹੈ ਮੱਲੇ 'ਚ ਤੇਰੇ ਵਲੌਗਾਂ ਕਰਕੇ ਇਹ ਮੇਰੀ ਮਾਤਾ ਜੀ ਅੱਛਾ ਪਹਿਲੀ ਵਾਰੀ ਵੇਖੇ ਤੁਸੀਂ ਕਦੋਂ ਆਉਣਾ ਨਾ ਉਹਦੇ ਹੱਲ ਉਹਦੇ ਹੱਲ ਸ਼ਾਮੀ ਆਰੋਗੇ ਆਹ ਕੰਮ ਵੀ ਵਧੀਆ ਨਾ ਲੋਕਲ ਵਿਆਹ ਕਰਾ ਲਓ ਜਦੋਂ ਜੀ ਕੀਤਾ ਉਹਦੀ ਤੁਰ ਜੇ ਉਹਦੇ ਹੱਲ ਕਿਹਦੇ ਹੱਲ ਤੇ ਮੈਂ ਮਾਨੀ ਵੱਲ ਵਲੌਗ ਕਰਦਾ ਵਾਂ ਚਲੀ ਸ਼ੀਸ਼ ਫਿਰ ਚਲ ਆਇਆ ਚਲ ਮੋਹਿਤ ਤਿਆਰ ਅੱਛਾ ਰਾਤੀ ਦੋ ਜਣੇ ਗਏ ਸੀ ਹੁਣ ਤਿੰਨ ਜਣੇ ਚੱਲੇ ਆ ਚਲੋ ਕੇਕ ਮੈਂ ਲੈ ਆਂਦਾ ਸੀਗਾ ਤੇ ਮੰਮੀ ਨੇ ਆਪਣੀ ਚੋਇਸ ਦਾ ਬਣਵਾਇਆ ਸੀਗਾ ਤੇ ਹੁਣ ਮੈਂ ਥੋੜੀ ਦੇਰ ਤੱਕ ਚੱਲਣਾ ਚੱਲਾਂ ਹੀ ਆ ਥੋੜੀ ਦੇਰ ਵੀ ਕਾਦੀ ਨਿਕਲਣ ਲੱਗੇ ਆ ਠੀਕ ਆ ਚਲੋ ਚਲੀ ਉੱਠੋ ਫਿਰ ਲਓ ਵੀ ਮਿੱਤਰੋ ਮੈਂ ਹਲੇ ਚੱਲਾ ਹੀ ਸੀਗਾ ਤੇ ਮੌਲਿਕ ਦੇ ਮੰਮਾ ਦਾ ਫੋਨ ਆ ਗਿਆ ਕਿ ਇਹਨੂੰ ਛੱਡ ਜਾ ਘਰੇ ਅੱਛਾ ਜਾਣਾ ਸੀਗਾ ਉਹਨਾਂ ਨੇ ਤੇ ਫਿਰ ਬਸ ਇਹ ਬਹਾਨਾ ਹੁਣ ਮੌਲਿਕ ਵੇਖ ਲਈ ਪਿੱਛੜ ਜੂਗਾ ਤੇਰੇ ਵਲੌਗਾਂ 'ਚ ਕਿਉਂਕਿ ਮੌਲਿਕ ਦੇ ਘਰਦਿਆਂ ਨੂੰ ਪਤਾ ਲੱਗ ਗਿਆ ਕੋਈ ਵਟੀਨਾ ਕੁਛ ਨਹੀਂ ਗਾ ਇਹਦੇ 'ਚੋਂ रोज ही मानी लै मौलिक कल मौलिक भी विगड़ूगा मौलिक का कल रिश्ता होगा मौलिक भी तुर जा करो ना करे फिर ए चंगा नहीं लगता ना मौलिक ने कहना मेरा व्यंक वीरा भी जाता सी मैं भी जावा पता कम रोग है कला ही जाने फिर आप तुम खाने उधर जाके कुछ ऑर्डर किया अच्छा ते हैगी आ ओ जेडी पर्पल कलर दी मैगी है ना ए ओ हैगी अच्छा फड़ा पहला पास्ता सॉस वाले
ਹੈਪੀ ਬਰਥਡੇ ਟੂ ਯੂ ਥੈਂਕ ਯੂ ਅੱਜ ਕੀ ਲੈ ਕੇ ਆਂਦਾ ਵੈਸੇ ਹੈਪੀ ਬਰਥਡੇ ਟੂ ਯੂ ਪਹਿਲਾਂ ਮੰਮੀ ਜੀ ਨੂੰ ਸਤਿ ਸ਼੍ਰੀ ਅਕਾਲ ਤਾਂ ਬੁਲਾਉਂਦੇ ਨਹੀਂ ਸਿੱਧਾ ਪੈਰਾਂ ਨੂੰ ਹੱਥ ਲਾ ਕੇ ਪੈਰ ਵੀ ਨਹੀਂ ਮਤਲਬ ਪਿੰਜਣੀ ਦੇ ਬਾਹਰਲੇ ਪਾਸੇ ਹੱਥ ਲਾ ਕੇ ਮੁੜਿਆ ਹੁੰਦਾ ਪਤਾ ਨਹੀਂ ਕੀ ਹਿਸਾਬ ਹੈ ਇਹਨਾਂ ਦੇ ਰਿਵਾਜ ਇਹੀ ਜਾਣਨ ਸੋ ਦੂਜੇ ਰਕੇ ਉਹ ਮੰਜਾ ਖਾਲੀ ਸਹੁਰਾ ਸਾਹਿਬ ਹੈ ਹੀ ਨਹੀਂ ਓ ਮਾਈ ਗਾਡ ਮੈਨੂੰ ਲੱਗਾ ਕਿ ਸਹੁਰਾ ਸਾਹਿਬ ਉੱਠ ਕੇ ਹੋਣਗੇ ਤਾਂ ਇਹ ਘਰੇ ਗਿਆ ਉਹ ਕੇਕ ਕੱਟਣ ਵੀ ਚੱਲ ਰਾਤੀ ਸਹੁਰਾ ਸਾਹਿਬ ਸੁੱਤੇ ਪਏ ਸੀ ਯਾਰ ਥੱਕ ਗਏ ਹੋਣੇ ਵਿਚਾਰੇ ਕੋਈ ਗੱਲ ਨਹੀਂ ਪਰ ਵੀ ਚੱਲ ਹੁਣ ਕੇਕ ਕਟਾ ਲਾਂਗੇ ਹੈ ਨਾ ਵੀ ਸਾਰੀ ਫੈਮਿਲੀ ਇਕੱਠੀ ਹੋ ਜੂਗੀ ਇਹ ਮਾਨੀ ਤਿਆਰ ਹੀ ਹੁੰਦੀ ਜਦੋਂ ਵੇਖ ਲਓ ਚੱਕਰ ਕੀ ਹੈ ਰੀਲਾਂ ਦਾ ਜ਼ਿਆਦਾ ਹੀ ਚੱਸ ਪੈ ਗਈ ਰੀਲਾਂ ਦੀ ਗੱਲ ਆ ਕੇ ਫਰਿੱਜ 'ਚ ਧਰ ਦਿੰਦਾ ਕੇਕ ਆ ਭਰਾਵਾ ਬਰਫ਼ ਦਾ ਡਲਾ ਨਹੀਂ ਲੈ ਕੇ ਆਇਆ ਹਾਲੇ ਹੁਣ ਤਾਂ ਵੜਿਆ 2 ਸਕਿੰਟ ਦਾ ਸ਼ੂਟ ਨਹੀਂ ਕੀਤਾ ਨਾ ਦਿਨਾਂ ਫਰਿੱਜ 'ਚ ਲਾ ਤਾ ਕਿਤੇ ਖੁਰ ਕੇ ਡਿੱਗ ਹੀ ਨਾ ਪਵੇ ਥੱਲੇ ਖੁਸ਼ ਵੇਖ ਇੱਕ ਹੋਰ ਲੈ ਮੈਂ ਕਿਹਾ ਬਰਥਡੇ ਸੈਲੀਬ੍ਰੇਟ ਕਰਨਾ ਕੁੜੀ ਦਾ ਪਰ ਮੈਂ ਜਲਦੀ ਚੱਲ ਜਾਣਾ ਯਾਰ ਅੱਜ ਠੀਕ ਆ ਮੰਮਾ ਨਾ ਫੋਨ ਕਰਦੇ ਬਈ ਉਹ ਠੀਕ ਨਹੀਂ ਹੈ ਕਹਿੰਦੇ ਮੈਂ ਕਿਹਾ ਚਲੋ ਮੈਂ ਕੇਕ ਕਟਾ ਕੇ ਜਲਦੀ ਜਲਦੀ ਆ ਜਾਂਦਾ ਵਾਂ ਠੀਕ ਆ ਮੰਮਾ ਠੀਕ ਨਹੀਂ ਨਾਲੇ ਕਹਿੰਦਾ ਸੀ ਮੰਮਾ ਨੇ ਸ਼ਾਮੀ ਉਹ ਹਮਾਨੀ ਵੱਲ ਆਉਣਾ ਯਾਰ ਮਤਲਬ ਨਾ ਇਹ ਆਪਸ ਹੀ ਇਹੋ ਜਿਹੀ ਲੁਕਣ ਮਿੱਚੀ ਖੇਡਦੇ ਜਿਹਦੇ 'ਚ ਕੋਈ ਥੱਪਾ ਅਤੇ ਜਿਹਦੇ 'ਚ ਕੋਈ ਨਾਲ ਐਕਸਪ੍ਰੈਸ ਵੀ ਹੈ ਨਹੀਂ ਗਾ ਪਤਾ ਨਹੀਂ ਕਿੱਦਾਂ ਦੀ ਲੁਕਣ ਮਿੱਚੀ ਖੇਡਦਾ ਪਿਆ ਆਪਦੀ ਜ਼ਿੰਦਗੀ 'ਚ ਇਹ ਇੱਕੋ ਵਲੋਗ 'ਚ ਉੱਥੇ ਮੰਮੀ ਨੂੰ ਆਖੀ ਜਾਂਦਾ ਤੁਸੀਂ ਉੱਥੇ ਕਦੋਂ ਆਉਣਾ ਅਤੇ ਇੱਥੇ ਕਹਿੰਦਾ ਪਿਆ ਮੰਮਾ ਬਿਮਾਰ ਆ ਮੈਂ ਛੇਤੀ ਘਰੇ ਜਾਣਾ ਇਹ ਵੀ ਆਖਦੇ ਹੋਣੇ ਵੀ ਇੱਕੋ ਵਲੋਗ 'ਚ ਗੱਪ ਛੱਡੀ ਜਾਂਦਾ ਤੂੰ ਕਮ ਸੇ ਕਮ 1-2 ਵਲੋਗ ਦਾ ਗੈਪ ਤਾਂ ਪਾ ਗੱਪ ਛੱਡਣਾ ਤਾਂ ਮੰਮਾ ਹੈ ਨਹੀਂ ਗੇ ਘਰੇ ਅਤੇ ਬਖਸ਼ਦਾ ਨਹੀਂ ਕਿਸੇ ਨੂੰ ਇਹ ਹੈ ਨਹੀਂ ਗੇ ਚਲੋ ਤੂੰ ਕਿਹਾ ਸੀ ਉਹ ਠੀਕ ਨਹੀਂ ਦਵਾਈ ਦਵਾਈ ਕਹਿੰਦਾ ਮੈਂ ਖਾਣ ਲੱਗੀ ਫਿਰ ਰੈਸਟ ਕਰ ਲਓ ਮੈਂ ਕਿਹਾ ਚਲੋ ਹੁਣ ਕਹਿੰਦਾ ਤੂੰ ਆਇਆ ਘਰੇ ਮੈਂ ਚਲੋ ਘਰੇ ਆ ਜਾਂਦਾ ਵਾਂ ਅਤੇ ਮੈਂ ਮਿੰਟ ਮਿੰਟ ਕੇਕ ਕਟਾ ਕੇ ਫਿਰ ਚੱਲ ਜਾਣਾ ਮੈਂ ਠੀਕ ਹੈ ਮੈਂ ਦਵਾਈ ਖਾਣ ਲੱਗੇ ਸੀ ਉਹ ਦਵਾਈ ਖਾਣ ਲੱਗੇ ਸੀ ਉਹ ਹੁਣ ਕਹਿੰਦੇ ਆ ਜਾ ਤੂੰ ਘਰੇ ਤੂੰ ਉੱਥੋਂ ਹੀ ਤਾਂ ਆਇਆ ਹੁਣ 10-15 ਮਿੰਟ ਘਰ ਦੂਰ ਹੈ ਉਹਨਾਂ ਨੂੰ ਪਤਾ ਨਹੀਂ ਇੱਧਰ ਗਿਆ ਤੂੰ ਕਿ ਰਾਹ 'ਚ ਉਹਨਾਂ ਨੇ ਜਾਣ ਕੇ ਫੋਨ ਮਾਰਤਾ ਵੀ ਪਤਾ ਲੱਗ ਜਾਵੇ ਮਾਨੀ ਵੱਲ ਫੋਨ ਆਇਆ ਹਾਂ ਆਪਸ 'ਚ ਆਹ ਵੇਖ ਲੱਲ ਇਹ ਵਿਚਾਰਾ ਅੱਜ ਟੈਨਸ਼ਨ 'ਚ ਥੋੜ੍ਹੀ ਖਰਾਬ ਹੈਗੀ ਕਹਿੰਦੇ ਫੀਵਰ ਹੋਣਾ ਨਾ ਚਲੋ ਕੱਟੀਏ ਫਿਰ ਮਾਨੀ ਕੇਕ ਇਹ ਤਾਂ ਐਂ ਟੈਨਸ਼ਨ ਲਈ ਖੜੇ ਜਿਵੇਂ ਬੋਤਲਾਂ ਲੱਗੀਆਂ ਹੁੰਦੀਆਂ ਮਾਨੀ ਨੂੰ ਆਪਦੀ ਟੈਨਸ਼ਨ ਪੈ ਗਈ ਵੀ ਇਹ ਕੇਕ ਕਟਾ ਕੇ ਚੱਲ ਜੂਗਾ ਰੀਲਾਂ ਕਦੋਂ ਬਣਾਵਾਂਗੇ ਵੈਸੇ ਮਾਨੀ ਰੀਲਾਂ 'ਚ ਆਏ ਹੁੰਦੀ ਹੈ ਜਿਵੇਂ ਪਾਸੇ ਹੋ ਜਾਓ ਘਰ ਜੈਸਮੀਨ ਸੈਂਡਲਸ ਆ ਚਲੋ ਕੱਟੀਏ ਫਿਰ ਮਾਨੀ ਕੇਕ ਚਲੋ ਹੈਪੀ ਬਰਥਡੇ ਟੂ ਯੂ ਦਾਦੀ ਇਹਦੇ ਘੱਟੋ ਘੱਟ ਜਿੰਨੇ ਵਲੋਗ ਆਏ ਨਾ ਹਮਾਨੀ ਘਰੇ ਹਰੇਕ ਵਲੋਗ ਚ ਆਈ ਆਖਦਾ ਦਾਦੀ ਜੀ ਵੀ ਆ ਚੁੱਕੇ ਨੇ ਦਾਦੀ ਜੀ ਕਿੱਥੇ ਪਹਾੜਾਂ ਤੇ ਰਹਿੰਦੇ ਆ ਜਿਹੜਾ ਆਉਣ ਤੇ ਟਾਈਮ ਲੱਗਦਾ ਕਮਾਲ ਦੀ ਗੱਲ ਆ ਦਾਦੀ ਜੀ ਪਹਿਲਾਂ ਨਹੀਂ ਅਵੇਲੇਬਲ ਹੁੰਦੇ ਦਾਦੀ ਜੀ ਬਾਅਦ 'ਚੋਂ ਅਵੇਲੇਬਲ ਕਰਾਏ ਜਾਂਦੇ ਚੱਕਰ ਕੀ ਹੈ ਇਹ ਦਾਦੀ ਦੀ ਸਾਹਮਣੇ ਕੋਠੀ ਹੈ ਮਾਨੀ ਜੀ ਕਰਦੇ ਅੱਛਾ ਉਹ ਵਿਚਾਰਾ ਐਵੇਂ ਬੁੰਦ ਲਿਆ ਖੜਾ ਪੁਰਸ਼ੋਤਮ ਉਹਨੂੰ ਟੈਨਸ਼ਨ ਹੈ ਵੀ ਹਾਏ ਰੱਬਾ ਮੇਰੇ ਆ 2 ਕੇਕ ਕੱਟ ਲਏ 2 ਜਨਮਦਿਨ ਮਨਾ ਲਏ ਪਾਸਤਾ ਵੀ ਖਾ ਲਿਆ ਮੇਰੀ ਤਰੀਫ ਹਜੇ ਤੱਕ ਨਹੀਂ ਹੋਈ ਪਤਾ ਨਹੀਂ ਮੇਰੀ ਸੋਸ ਵਿਕੂਗੀ ਕਿ ਨਾ ਵਿਕੂਗੀ ਕਿੱਦਾਂ ਦਾ ਬੰਦਾ ਯਾਰ ਰਾਤ ਨੂੰ ਵੀ ਉਹਨਾਂ ਘਰੇ ਕੇਕ ਕਟਾਉਣ ਚੱਲ ਗਿਆ ਦਿਨੇ ਫਿਰ ਚੱਲ ਗਿਆ ਲੈ ਤੁਹਾਡੇ ਵਾਕਈ ਵਿਚਾਰ ਖੁੱਲ੍ਹੇ ਆ ਜਾਂ ਤੁਹਾਡੇ ਅਲਾਓ ਆ ਇਹ ਚੀਜ਼ਾਂ ਮੈਨੂੰ ਸਮਝ ਨਹੀਂ ਆਉਂਦੀ ਯਾਰ ਚੱਕਰ ਕੀ ਹੈ ਇਹਨਾਂ ਦੇ ਹਿਸਾਬ ਸਮਝ ਨਹੀਂ ਆਇਆ ਮੈਨੂੰ ਇਹਨਾਂ ਦਾ ਹਜੇ ਮਤਲਬ ਯਾਰ ਜਾਓ ਕੇਕ ਕਟਾਓ ਯਾਰ ਹਲੇ ਸਿਰਫ 22,000 ਰੁਪਏ ਲੱਗਦਾ 22-23,000-20,000 ਦੀ ਮੁੰਦਰੀ ਪਾ ਕੇ ਚਲੋ ਤੁਰੇ ਰਹੋ ਕੋਈ ਚੱਕਰ ਨਹੀਂ ਹੋਰ ਕੀ ਵਿਆਹ ਦੀ ਲੋਹੜੀ ਕੀ ਇਹਨਾਂ ਨੂੰ ਸਾਰਾ ਨਾ ਸਾਰਾ ਵਲੋਗਾਂ ਦਾ ਕਮਾਲ ਹੈ ਜਿਹੜਾ ਪੈਸਾ ਛੱਪਦਾ ਪਿਆ ਨਾ ਵਲੋਗਾਂ 'ਚੋਂ ਉਹ ਬੰਦੇ ਦੀ ਵਾਕਈ ਮੱਤ ਮਾਰ ਦਿੰਦਾ ਜੋ ਡੇਲੀ ਵਲੋਗ ਪੈਂਦੇ ਆ ਫਿਰ ਬੰਦੇ ਨੂੰ ਆ ਜਾਂਦਾ ਵਾ ਦੇ ਗੇੜਾ ਦੇ ਲਾ ਗੇੜਾ ਕੰਮ ਕਰ ਦਿੰਦਾ ਇਹ ਰੋਜ਼ ਹੀ ਤੋਜਿਆ ਕਰੋ ਮਾਨੂੰ ਵੱਲ ਹੁਣ ਸਰਪ੍ਰਾਈਜ਼ ਲੈ ਕੇ 2-400 ਚੀਜ਼ ਆਉਂਦੀ ਆ 2-4,000 ਛੱਪ ਜਾਂਦਾ ਹੋਰ ਚੱਲ ਖੁਸ਼ ਵੇਖ ਕਿਵੇਂ ਮੁੰਡਾ ਆਇਆ ਹੁੰਦਾ ਜਿਵੇਂ ਤੇ ਥੋੜ੍ਹਾ ਜਿਹਾ ਖਵਾਈ ਇੱਕ ਤਾਂ ਇਹਨੂੰ ਐਂ ਨਹੀਂ ਪਤਾ ਲੱਗਦਾ ਇਹ ਪਿਛਲੇ ਵਲੋਗ 'ਚ ਵੀ ਇਹਨੇ ਆਖਿਆ ਥੋੜ੍ਹਾ ਜਿਹਾ ਖਵਾਈ ਕੀ ਗੱਲ ਤੇਰੇ ਕੀ ਬਲਗਮ ਬਣਦੀ ਹੈ ਛਾਤੀ 'ਚ ਥੋੜ੍ਹਾ ਜਿਹਾ ਖਵਾਈ ਕਹਿੰਦਾ ਯਾਰ ਉਹ ਜਦੋਂ ਤੇਰੇ ਮੂਹਰੇ ਫਾੜਾ ਕਰੂਗੀ ਤੂੰ ਆਪ ਮੂੰਹ ਨਾਲ ਥੋੜ੍ਹਾ ਜਿਹਾ ਖਾ ਲਈ
ਵਲੌਗਾਂ 'ਚ ਹੀ ਬੋਲੀ ਜਾਣਗੇ, ਮਿਊਟ ਕਰ ਦਿਆ ਕਰੋ, ਗਾਣਾ ਲਾ ਦਿਆ ਕਰੋ ਯਾਰ, ਕੋਈ ਹਾਏ ਨਹੀਂ ਤੇਰੀ ਹੈਪੀ ਬਰਥਡੇ ਨਹੀਂ ਹੋਲਾ, ਸੂਟ ਤੈਨੂੰ ਪਟਿਆਲਾ ਸ਼ਾਹੀ ਲਿਆ ਕੇ ਦੇਣਾ, ਕੁਛ ਤਾਂ ਕਰਿਆ ਕਰ। ਸੇਮ ਹੀ ਸਾਰੀ ਫੀਲਿੰਗ ਰਾਤ ਵਾਲੀ, ਬਸ ਮੌਲਿਕ ਨਹੀਂ ਆਇਆ, ਉੱਧਰ ਪਾਪਾ ਹੀ ਗੈਪ, ਦੋ ਜੈਂਟਸ ਗੈਪ ਹੈ, ਬਾਕੀ ਕੰਮ ਡਨ ਆ। ਆਹੋ ਖਾ ਲਾ ਹੁਣ ਆਹ ਕੇਕ, ਤੱਕ ਧੂਫ ਚੱਲੀ ਜਾਂਦੀ ਹੈ, ਇਹ ਕਿਹੜੀ ਮੋਮਬੱਤੀ ਹੈ, ਆ ਲੈ ਓ, ਇਹ ਤਾਂ ਐਵੇਂ ਮਿਲੀ ਹੈ ਜਿਵੇਂ ਗਾਣੇ ਵਾਲੀ ਫੀਲਿੰਗ ਲੈਂਦੇ ਆ ਨਾ ਫਿਰ ਬੱਚੇ, ਗਾਣੇ ਜਦੋਂ ਹੁੰਦਾ ਕੋਈ ਡਾਇਮੰਡ ਦੀ ਰਿੰਗ ਕੋਈ ਕੁਛ, ਵੇਖਦੇ ਹਾਂ ਗਿਫਟ ਕੀ ਨਿਕਲਦਾ। ਉਹ ਸੱਚੇ ਨੇ ਦੱਸਿਆ ਸੀ ਮੈਗੀ ਹੈ, ਆਏ ਉਹ ਰੱਬਾ ਮੇਰਿਆ, ਮੈਗੀ ਪੰਨੇ 'ਚ ਗਿਫਟ ਕਰੀ ਜਾਂਦਾ, ਪਰਪਲ ਮੈਗੀ, ਪਤਾ ਨਹੀਂ ਕਿਹੜੀ ਮੈਗੀ, ਮੈਂ ਤਾਂ ਪਹਿਲੀ ਵਾਰੀ, ਵੇਖਦੇ ਹਾਂ ਕੀ ਨਿਕਲਦਾ ਵਿੱਚੋਂ। ਵੈਸੇ ਕਮਾਲ ਦੀ ਗੱਲ ਆ, ਜੁੱਫੀ ਪਾ ਕੇ ਥੈਂਕ ਯੂ, ਮੱਛਰੇ ਤਾਂ ਹੋਏ ਬੱਚੇ ਤਾਂ ਨਹੀਂ ਰਹੇ ਇਹ। ਚਲੋ ਛੱਜਾ ਸਹੀ ਕਰ ਲਾ ਪਹਿਲਾਂ, ਵਾਲਾਂ ਲਾ ਵੇ, ਇੰਨਾ ਗੂੜਾ ਪਿਆਰ ਤੇਰਾ, ਹੋਏ ਹੋਏ ਸਦਕੇ ਜਾਵਾਂ ਮੈਂ, ਇਹ ਤਾਂ ਖੂਹ ਨਾਲੋਂ ਵੀ ਜ਼ਿਆਦਾ ਗੂੜਾ ਪਿਆਰ ਮੈਂ ਖੋਲਾਂਗੀ। ਕੀ ਹੈ ਲੈ, ਕਹਿੰਦਾ ਡੱਬਾ ਘਰ ਦਾ ਸੀਗਾ। ਚਲ ਚੈਨ ਚਾਂਦੀ ਦੀ ਹੋਊਗੀ, ਗੋਲਡ ਦੀ ਤਾਂ ਕਿੱਥੇ ਆ, ਮੰਗਾ ਦੇ ਨਾਲੇ। ਇਹ ਕਹਿੰਦਾ ਸੀ ਮੈਗੀ ਹੈ ਪਰਪਲ, ਪਤਾ ਨਹੀਂ ਕੀ ਕਹੀ ਜਾਂਦਾ ਸੀ ਉਦੋਂ, ਮੈਂ ਸਮਝ ਨਹੀਂ ਆਈ, ਪਿੱਛੇ ਪਰਪਲ ਮੈਗੀ ਬੋਲਿਆ ਸੀ ਸ਼ਾਇਦ, ਮੇਰੇ ਹਿਸਾਬ ਨਾਲ ਮੈਂ ਵਲੋਗ 'ਚ ਪਿੱਛੇ ਧਿਆਨ ਨਹੀਂ ਦਿੱਤਾ ਇਹਨਾਂ। ਅੱਛਾ ਚੈਨ ਬਣਾ ਕੇ ਦਿੱਤੀ ਹੈ ਹਮਾਨੀ ਲਿਖਾ ਕੇ, ਓਏ ਹੋਏ ਹਮਾਨੀ 'ਤੇ ਦੋ ਲੈਣਾ 'ਚ ਨਾਂ ਲਿਖਿਆ, ਸਮਝ ਨਹੀਂ ਆ ਅਲ ਐਡਾ ਫੀਲਿੰਗ ਵੇਖ ਲੈਂਦਾ ਜਿਵੇਂ 56 ਕਿੱਲੇ ਦਾ ਟੱਕ ਹੁੰਦਾ ਇਹਦੇ ਕੋਲ, ਤੂੰ ਪਾਸੇ ਹੋ ਜਾ ਕਰ, ਥੈਂਕ ਯੂ, ਹਾਂ ਕੋਈ ਗੱਲ ਨਹੀਂ, ਡਿਫੈਂਡਰ ਵੀ ਲੈ ਦੂੰਗਾ ਤੈਨੂੰ, ਹਾਂ ਵੱਡਾ ਇਹ ਕਮਾਲ ਦੀ ਗੱਲ ਹੈ ਵੈਸੇ, ਕੀ ਆਈ ਬਾਤ ਆ। ਮੈਨੂੰ ਇਹ ਚਾਂਦੀ ਦੀ ਚੈਨ ਵੀ ਨਹੀਂ ਲੱਗਦੀ ਜਿਸ ਹਿਸਾਬ ਨਾਲ ਹਾਲਾਤ ਦੇ ਸਿਰੇ ਵਲੋਗਾਂ 'ਤੇ ਵੀ ਖਾਣ ਦੇ। ਕੀ ਲਿਖਿਆ ਪਾ ਵੀ ਦੋ, ਹਾਂ ਜੱਫੀ ਪਾ ਕੇ ਸੋਨਿਆ, ਜਮਾਂ ਹੀ ਬਸ਼ਰਮੀ ਧਾਰਨ ਕੀਤੀ, ਅਲ ਇਹ ਮੈਨੂੰ ਲੱਗਦਾ ਜਿਵੇਂ ਮੰਗਲ ਸੂਤਰ ਵਾਲੀ ਫੀਲਿੰਗ ਲੈ ਰਹੇ ਆ। ਓ ਮਾਈ ਗਾਡ, ਇੱਕ ਤਾਂ ਇਹਦਾ ਛੱਜਾ ਨਹੀਂ ਸੂਤ ਆਉਂਦਾ ਵਾਲਾਂ ਵਾਲਾ, ਉਲਟੀ ਪਾਤੀ ਆ ਲੈ ਅਲ। ਚਲੋ ਜਿਸ ਹਿਸਾਬ ਦਾ ਰਿਵਾਜ ਉਸ ਹਿਸਾਬ ਦੇ ਰਿਵਾਜ, ਮਤਲਬ ਜਿਹੜੇ ਮੂੰਹ ਨਾਲ ਪਾਈ ਉਹਦੇ ਮੂੰਹ ਨਾਲ ਹੀ ਪਈ ਨਹੀਂ ਸੀ ਨਾ, ਫਿਰ ਉਲਟੀ ਪਾਤੀ ਆ। ਆਹ ਵੇਖ ਲਾ ਤੂੰ, ਇਹ ਨਾ ਬਦਲੇ ਲਈ ਜਾਂਦਾ ਬੋਲ ਬੋਲ ਕੇ, ਜੇ ਨਾ ਵੀ ਕਹਿੰਦਾ ਫਿਰ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ ਸੀਗਾ, ਪਤਾ ਨਹੀਂ ਕੀ ਹੈ ਇਹ ਯਾਰ। ਕੱਟ ਲਾ ਲਓ ਊਂ, ਤੁਸੀਂ ਇੰਨੇ ਕੱਟ ਲਾਉਂਦੇ ਹੋ ਕਲੇਸ਼ਾਂ, ਇੱਥੇ ਕੱਟ ਨਹੀਂ ਲੱਗਦਾ ਤੁਹਾਡੇ ਕੋਲੋਂ ਬਹੁਤ। ਕੀ ਲਿਖਿਆ ਸੋਹਣਾ, ਮਯੰਕ ਹਮਾਨੀ, ਆਪਦਾ ਨਾਂ ਪਹਿਲਾਂ ਹੀ ਛਾਪ ਲਿਆ, ਮਤਲਬ ਵੀ ਬੰਦਾ ਨਾ ਹੋਵੇ ਤਾਂ ਹਿਮਾਨੀ ਉੱਤੇ ਹਿਮਾਨੂ ਲਿਖਾ ਦਿੰਦਾ, ਮਯੰਕ ਹਮਾਨੀ ਤਾਂ ਦਿਲ ਬਣਾ ਲੈਂਦਾ ਵਿੱਚ ਕਿ ਹਜੇ ਜੁੜੇ ਨਹੀਂ ਤੁਹਾਡੇ ਦਿਲ। ਕੀ ਯਾਰ ਵੈਲਕਮ, ਚੱਲ ਕੇਕ ਖਵਾ ਦੇ ਸਾਰਿਆਂ ਨੂੰ, ਖਾਓ ਕੇਕ, ਪਾ ਦੋ ਉਹਨੂੰ ਖੁਰਲੀ 'ਚ, ਖਾ ਤਾਂ ਲਿਆ ਕੇਕ, ਹੁਣ ਚੱਲ ਜਾ, ਮੈਂ ਵੇਖਾਂਗਾ ਜੇ ਮੰਮਾ ਦੀ ਤਬੀਅਤ ਥੋੜੀ ਸੈੱਟ ਹੋਈ ਤਾਂ ਇੱਧਰ ਲੈ ਆਵਾਂਗਾ ਉਹਨਾਂ ਨੂੰ, ਠੀਕ ਹੈ, ਇਹਨੂੰ ਭੇਜ ਦਿੰਦੇ ਆ ਲਾਊਗਾ, ਆਹ ਤਨਿਸ਼ ਨੂੰ ਭੇਜ ਦਿੰਦੇ ਸੱਚ, ਆਹੋ ਨਾਲੇ ਆ ਜਾਣਗੇ, ਚੱਲ ਮੰਮਾ ਨੂੰ ਖਵਾ, ਉੱਠ ਕੇ ਖਵਾ ਸਾਰਿਆਂ ਨੂੰ, ਅੱਲਾ ਚਲੋ ਹੈਪੀ ਬਰਥਡੇ। ਚਲੋ ਖੁਸ਼ ਰਹੋ ਬਸ, ਰੀਲਾਂ ਪਾਈ ਜਾਓ ਤੇ ਵਲੌਗ ਤਾਂ ਸਿਰਾ ਕਰਾਈ ਜਾਓ, ਕੋਈ ਚੱਕਰ ਨਹੀਂ, ਏਂਜਲ ਵਾਲੇ ਵੰਸ਼ ਵਾਂਗੂ ਹਮਾਨੀ ਫੇਮਸ ਹੋਣੀ ਚਾਹੀਦੀ ਆ। ਦਾਦੀ ਜੀ ਬਹੁਤ ਖੁਸ਼ ਨੇ, ਇਹ ਆ ਹੈਪੀ ਬਰਥਡੇ ਬੇਟਾ, ਸਾਰਿਆਂ ਦੀ ਪਾਈ ਜਾਏਗਾ ਫੁਟੇਜ ਹੁਣ, ਦਾਦੀ ਨੂੰ ਖਵਾ ਦਿੱਤਾ ਅੱਲ, ਦਾਦੀ ਨੇ ਕਦੋਂ ਕਹਿ ਤਾ ਮੈਂ ਆਪੇ ਖਾਂਦੀ ਹਾਂ, ਸਾਨੂੰ ਤਾਂ ਸੁਣਿਆ ਨਹੀਂ ਕਿ ਦਾਦੀ ਨੇ ਮੇਲ ਪਾਈ ਸੀ ਤੈਨੂੰ, ਆਪੇ ਖਾਂਦੀ ਐਡੇ ਕਾਪੜੀ ਜਿਹਨੇ ਨਾ ਇੱਕਦਮ ਬਖਸ਼ਦੇ ਨਹੀਂ। ਨਹੀਂ ਯਾਰ ਤੂੰ ਕਿੱਥੇ ਸਿਰ ਖਾਂਦੀ ਮੇਰਾ, ਤੂੰ ਪੂਰਾ ਚੰਗੀ ਤਰ੍ਹਾਂ ਚੱਬ ਕੇ ਖਾਂਦੀ ਹੈ। ਚਲੋ a few moments later ਨਹੀਂ ਮੈਂ ਚੱਲਿਆ ਹੀ ਫਿਰ, ਠੀਕ ਹੈ, ਮੰਮਾ ਦਾ ਫੋਨ ਆਉਂਦਾ ਪਿਆ ਸੀਗਾ, ਉਹ ਯਾਰ ਹੁਣ ਤਬੀਅਤ ਨਹੀਂ ਠੀਕ ਹੈਗੀ, ਮੈਂ ਕਿਹਾ ਚਲੋ ਚੱਲ ਜਾਂਦੇ ਹਾਂ, ਆਰਡਰ ਕੀਤਾ ਹੋਇਆ ਸਮਾਨ, ਖਾਣਾ ਪੀਣਾ ਨਹੀਂ ਪੁੱਛਦੀ। ਸਕ੍ਰਿਪਟਡ ਵਲੌਗ ਲੱਗੀ ਹੈ ਤਾਂ ਮੈਨੂੰ ਤਾਂ,
ਆਰਡਰ ਕੀਤਾ ਹੋਇਆ ਸਮਾਨ ਇਹਨੇ ਕਿਹੜਾ ਕਿਲੋ ਮੁਰਗਾ ਖਾ ਜਾਣਾ, ਦੋ ਫਾੜੀਆਂ ਪੀਜ਼ੇ ਦੇ ਖਾਂਦਾ, ਚਾਰ ਤਾਂ ਮਾਨੀ ਖਾ ਜਾਂਦੀ ਆ, ਤੁਸੀਂ ਖਾ ਲਿਓ ਜੀ ਕੋਈ ਚੱਕਰ ਨਹੀਂ, ਬਾਕੀ ਉਹ ਵਾਈਟ ਸੋਸ ਪਾਸਤਾ ਖਾ ਲਏਗਾ ਪੁਰਸ਼ੋਤਮ। ਚੱਲਿਆ ਵਿਚਾਰਾ ਕੀ ਯਾਰ, ਬਸ ਕੇਕ ਕਟਾਉਣ ਆਇਆ ਸੀ, ਲੋਕਟ ਦੇ ਕੇ 1000 ਰੁਪਏ ਦਾ ਅਤੇ 2-4 ਹਜ਼ਾਰ ਛਾਪ ਗਿਆ। ਫਾਇਦਾ ਤਾਂ ਕੱਢ ਹੀ ਗਿਆ ਵੈਸੇ। ਚਲੋ ਕੋਈ ਨਹੀਂ, ਖਾਂਦੇ ਪੀਂਦੇ, ਮੈਂ ਸੋਚਿਆ ਕੋਈ ਡਿਫਰੈਂਟ ਹੋਊਗਾ ਵਲੋਗ 'ਚ, ਲਿਆ ਕੇ ਦੇਵਾਂ ਵਧੀਆ ਜੀ ਕੋਈ। ਮੈਂ ਕੋਈ ਨਹੀਂ ਪੁੱਛਾਂਗਾ ਮੰਮਾ ਦੀ ਥੋੜ੍ਹੀ ਤਬੀਅਤ ਸੈੱਟ ਹੁੰਦੀ ਨਾ, ਮੰਮਾ ਨੂੰ ਫਿਰ ਮੈਂ ਇੱਥੇ ਲੈ ਆਵਾਂਗਾ, ਠੀਕ ਆ। ਚਲੋ ਠੀਕ ਆ, ਓਕੇ, ਬਾਏ ਬਾਏ। ਸਹੀ ਗੱਲ ਆ, ਚੱਲ ਚੰਗਾ ਤਨੀਸ਼, ਬਾਏ ਬਾਏ। ਆ ਕੇ ਮਿਲਦਾ ਜੱਫੀ ਪਾ ਕੇ, ਓਏ ਪੂਰਾ ਫੈਨ ਆ ਸਰ ਨੇ, ਐਂ ਬੈਠੇ ਵੇਖੀ ਨਾ, ਜਦੋਂ ਵੇਲੇ ਤਨੀ ਦਾ ਮੂੰਹ ਤਾਂ ਹੀ ਹੁੰਦਾ ਐਂ ਕਰਕੇ, ਤਨੀ ਸੋਰੀ ਤਨੀਸ਼, ਯੂ ਆਰ ਪੁਰਸ਼ੋਤਮ ਨਾਓ, ਤਾਂ ਹੁੰਦਾ ਮੂੰਹ ਇਹਦਾ, ਬਾਏ ਆ ਟੇਕਾ ਵਾਰ ਭੱਜ ਕੇ ਹੀ ਪੈਂਦਾ, ਜਿਵੇਂ ਸ਼ਾਹਰੁਖ ਖਾਨ ਘਰ ਆਇਆ ਹੁੰਦਾ ਇਹਨਾਂ ਦੇ। ਓ ਮਾਈ ਗੋਡ, ਕੁਛ ਨਹੀਂ ਸੀਗਾ ਇਹ, ਫਿਰ ਕੇਕ ਕਟਾਉਣ ਚੱਲ ਗਿਆ। ਹੁਣ ਇਹ ਨਾ ਹੋਵੇ ਰਾਤ ਨੂੰ ਫਿਰ 12 ਵਜੇ ਕੇਕ ਕਟਾਉਣ ਚੱਲ ਗਏ, ਪਹਿਲਾਂ ਸਟਾਰਟਿੰਗ ਤੂੰ ਕੀਤੀ, ਫਿਰ ਮਿਡ, ਫਿਰ ਐਂਡਿੰਗ ਵੀ ਕੇਕ ਕਟਾਉਣ, ਹੁਣ ਕੇਕ ਵਾਲਾ ਵਲੋਗ ਨਹੀਂ ਹੋਣਾ ਚਾਹੀਦਾ ਤੇਰਾ, ਮੈਗੀ ਵਾਲਾ ਵਲੋਗ ਪਾਊਗਾ ਸੱਚ, ਅੱਗੇ ਤਾਂ ਉਹਦੇ 'ਚ ਵੀ ਕੋਈ ਸੱਪ ਕੱਢੂਗਾ। ਪੁੱਤਰ ਪੁੱਤਰ ਤੋਂ ਬਾਅਦ ਜੱਫੀ ਪਈ, ਫਿਰ ਕੱਟ ਪਾ ਕੇ ਉੱਤੇ ਪਹੁੰਚ ਗਿਆ। ਚੱਲ ਕੀ ਹੈ ਯਾਰ, ਯਾਰ ਤੂੰ ਕਿਸੇ, ਵੈਸੇ ਤੂੰ ਮੇਰੀ ਵੀਡੀਓ ਵੇਖਦਾ ਹੋਏਗਾ, ਤੇਰੀ ਏਂਜਲ ਦੀਦੀ ਤਾਂ ਵੇਖਦੀ ਹੈ ਮੈਨੂੰ ਕਨਫਰਮ ਆ, ਕਿਉਂਕਿ ਉਹਦਾ ਕਨੇਡਾ ਟਾਈਮ ਪਾਸ ਨਹੀਂ ਹੁੰਦਾ ਹੈ ਨਾ, ਪਰ ਇੱਕ ਚੀਜ਼ ਦਾ ਰਿਪਲਾਈ ਤਾਂ ਕਰਦੇ, ਆਪਾਂ ਲੜਾਈ ਨਹੀਂ ਚਾਹੁੰਦੇ ਆ ਹੈ ਨਾ, ਇਹ ਪ੍ਰੋਗਰਾਮ ਹੈ ਰੋਸਟ ਨਹੀਂ, ਪਰ ਤੂੰ ਇੱਕ ਚੀਜ਼ ਤਾਂ ਦੱਸ ਵੀ ਤੁਹਾਡੇ ਵਾਲੇ ਚੀਜ਼ਾਂ ਚੱਲ ਜਾਂਦੀਆਂ, ਰੋਜ਼ ਆਉਣਾ ਜਾਣਾ ਰਿਵਾਜ਼ 'ਚ ਹੈਗੇ ਆ ਇਹ ਤੁਹਾਡੇ ਵਾਲੇ ਪਾਸੇ, ਜਾਂ ਧੱਕੇਸ਼ਾਹੀ ਚੱਲਦੀ ਪਈ ਆ, ਮਤਲਬ ਕੋਈ ਗੱਲ ਨਹੀਂ ਯਾਰ, ਫਿਰ ਕੀ ਆ ਗਿਆ ਤਾਂ ਕੁਛ ਹੋਰ ਥੋੜ੍ਹੀ ਗਿਆ, ਪਰ ਇਹ ਚੀਜ਼ਾਂ ਦਾ ਬਾਅਦ 'ਚੋਂ ਪਤਾ ਲੱਗਦਾ, ਜਦੋਂ ਕੁਛ ਨਾ ਕੁਛ ਹੋ ਜਾਏ ਨਾ ਫਿਰ ਪਤਾ ਲੱਗਦਾ, ਨਹੀਂ ਯਾਰ ਇਹ ਆਉਣਾ ਜਾਣਾ ਗਲਤ ਸੀਗਾ। ਚਲੋ ਗੱਲ, ਉਹ ਇਹ ਕਹਿੰਦਾ ਪਿਆ ਵੀ ਅੱਜ ਇਕੱਲਾ ਹੀ ਮੂੰਹ ਚੱਕ ਕੇ ਤੁਰਿਆ, ਹਮਾਨੀ ਨਹੀਂ ਆਈ ਰੀਲਾਂ ਪਾਉਣ ਵਾਲੀ। ਚਲੋ ਵੈਸੇ ਕਮਾਲ ਦੀ ਗੱਲ ਨਾ, ਪਹਿਲਾਂ ਉਹ ਇਹਨਾਂ ਘਰੇ ਆਈ ਜਾਂਦੀ ਸੀ, ਉਹਨਾਂ ਘਰੇ ਜਾਈ ਜਾਂਦਾ, ਐਂ ਚੱਲੀ ਜਾਂਦਾ। ਬਸ ਇੱਕ ਚੀਜ਼ ਵੇਖੀ ਮੈਂ ਆਪਦੀ ਸੱਸ ਨੂੰ, ਮੰਮੀ ਜੀ ਨਹੀਂ ਕਹਿੰਦਾ ਜਮਾ, ਦਿਸੀ ਜਾਂਦਾ ਲੈ ਕੱਪੜੇ ਪਾਓ, ਮੈਂ ਕੇਕ ਕਟਾਤਾ ਸੀ ਗੱਲਾਂ, ਠੀਕ ਹੈ, ਦਵਾਈ ਲੈ ਕੇ ਆਉਂਦੇ 2 ਮਿੰਟ 'ਚ, ਠੀਕ ਹੈ। ਉਹ ਮਿੱਤਰੋ ਇਹ ਸਾਡਾ ਅੱਜ ਦਾ ਛੋਟਾ ਜਿਹਾ ਵਲੋਗ, ਅਤੇ ਜੇ ਵਲੋਗ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਹੋਰ ਬਾਕੀ ਤੁਹਾਡਾ ਤੇਰਾ ਇਕੱਲੇ ਦਾ ਹੀ ਸੀਗਾ, ਕਿੰਨੇ ਕੁ ਜਣੇ ਦਾ ਸੀਗਾ ਯਾਰ, ਵਲੋਗ ਵਧੀਆ ਲੱਗੇ। ਇੱਕ ਵਲੋਗ 'ਚ ਘੱਟੋ ਘੱਟ ਨੇ 10 ਵਾਰੀ ਮੰਮੀ ਦੀ ਬਿਮਾਰੀ ਦਾ ਬਹਾਨਾ ਲਾਇਆ ਨਾ, ਮੰਮੀ ਜੀ ਬਿਮਾਰ ਆ ਤੇਰੀ, ਮੰਨ ਲਿਆ, ਪਰ ਇੱਕ ਚੀਜ਼ ਨੂੰ ਵਾਰ, ਮੰਮੀ ਜੀ ਬਿਮਾਰ ਆ, ਮੰਮੀ ਜੀ ਬਿਮਾਰ ਆ, ਜ਼ਿਆਦਾ ਹੀ ਬਿਮਾਰ ਆ, ਠੀਕ ਨਹੀਂ ਸੀਗੇ, ਆ ਨਹੀਂ ਸਕੇ, ਇੱਧਰ ਲੈ ਆਵਾਂ ਗੱਲੇ, ਨਾਲੇ ਕਹਿੰਦਾ ਸੀ ਮੈਂ ਪੁਰਸ਼ੋਤਮ ਨੂੰ ਭੇਜ ਦੂੰਗਾ ਲੈਣ ਵਾਸਤੇ, ਪੁਰਸ਼ੋਤਮ ਨੇ ਨਾਂ ਤਾਂ ਕੀਤੀ ਨਹੀਂ ਵਲੋਗ 'ਚ, ਪਤਾ ਹੀ ਨਹੀਂ ਯਾਰ ਕੀ ਚੱਲਦਾ ਇਹਦੀ ਜ਼ਿੰਦਗੀ, ਤਾਂ ਸਮਝ ਨਹੀਂ ਆਉਂਦੀ, ਬਸ ਵਧੀਆ ਵਧੀਆ ਵਲੋਗ ਕਹਿੰਦਾ ਤੂੰ ਇਹਨਾਂ ਨੂੰ। ਓ ਮਾਈ ਗਾਡ, ਜੇ ਮੰਨ ਲਾ 1% ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੇ, ਕੀ ਵਲੋਗ ਵੇਖਣਾ ਨਹੀਂ, ਨੈਟਫਲਿਕਸ ਆ, ਸਬਸਕ੍ਰਿਪਸ਼ਨ ਲੈਣੀ ਪਊਗੀ ਇਹਦੀ, ਕੀ ਚੱਕਰ ਕੀ ਹੈ, ਨਾ ਸਬਸਕ੍ਰਾਈਬ ਕਰਕੇ ਅਸੀਂ ਵੇਖਦੇ ਹੀ ਹਾਂ, ਮੈਨੂੰ ਆਏ ਸੀ ਸਹੁਰਾ ਸਾਹਿਬ ਹੋਣਗੇ ਘਰੇ, ਜਾਂ ਕੋਈ ਹੋਰ ਨਵਾਂ ਕੋਈ ਸੱਪ ਕੱਢੂਗਾ, ਗਿਫਟ ਦਊਗਾ, ਬੜਾ ਲੋਕਟ ਦੇ ਤਾ, ਉਹਦੇ ਉੱਤੇ ਵੀ ਆਪਦਾ ਨਾਂ ਲਿਖਾ ਲਿਆ ਪਹਿਲਾਂ, ਮਿਅੰਕ ਹਮਾਨੀ, ਮਿਅੰਕ ਉੱਤੇ ਲਿਖਾ ਲਿਆ, ਕੱਲ੍ਹ ਨੂੰ ਰੌਲਾ ਪੈਂਦਾ ਵੀ ਤਾਂ ਮਿਅੰਕ ਤਾਂ ਮਿਟਾ ਹੀ ਨਾ, ਨਾਲ ਹਮਾਨੀ ਤਾਂ ਫਿਰ ਵੀ ਥੱਲੋਂ ਆਏ ਕੜਚ ਕਰਕੇ ਲੈ ਜੂ, ਪਰ ਮਿਅੰਕ ਤਾਂ ਉੱਤੇ ਇਕੱਲਾ ਰਹੂਗਾ, ਵਿੱਚੋਂ ਨਿਕਲਣਾ ਵੀ ਨਹੀਂਗਾ, ਕਿਉਂਕਿ ਚੈਨ ਹੀ ਸਾਲੇ ਮਿਅੰਕ 'ਤੇ ਲੱਗੀ, ਹਮਾਨੀ 'ਤੇ ਨਹੀਂ ਲੱਗੀ, ਹਮਾਨੀ ਤਾਂ ਥੱਲੋਂ ਕਰਕੇ ਲੈ ਜੂਗੀ। ਸੋ ਇਹ ਕੀ ਸੀਗਾ, ਸਮਝ ਨਹੀਂ ਆਉਂਦੀ ਕੀ ਆ ਯਾਰ ਇਹਦੇ 'ਚ, ਮੈਂ ਸੋਚਿਆ ਕੋਈ ਵਧੀਆ ਸੱਪ ਹੋਊਗਾ, ਇਹ ਤਾਂ ਹੁਣ ਕਚੋਲਾ ਹੀ ਵੱਜਿਆ ਹੋਇਆ ਸੀ। ਸੋ ਓਕੇ ਜੀ ਬਾਬੇ, ਮਿਲਦੇ ਹਾਂ ਫਿਰ ਆਪਾਂ ਵੀ ਅਗਲੇ ਗੱਲਾਂ ਬਾਤਾਂ ਦੇ ਰੋਮਾਂਚਕ ਪ੍ਰੋਗਰਾਮ ਦੇ ਵਿੱਚ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਚੈਨਲ ਨੂੰ, ਅਤੇ ਮੇਰੇ ਸੋਸ਼ਲ ਮੀਡੀਆ ਹੈਂਡਲਸ ਅੱਗੇ ਹੋਣਗੇ, ਉਹਨਾਂ ਨੂੰ ਐਡ ਕਰ ਲਿਓ ਮੈਨੂੰ ਉੱਥੇ। ਸੋ ਬਾਏ ਬਾਏ, ਮਿਲਦੇ ਹਾਂ ਫਿਰ ਅਗਲੇ ਗੱਲਾਂ ਬਾਤਾਂ ਦੇ ਰੋਮਾਂਚਕ ਪ੍ਰੋਗਰਾਮ ਦੇ ਵਿੱਚ, ਬਖਸ਼ਦਾ ਨਹੀਂ ਕਿਸੇ ਨੂੰ, ਸਬਸਕ੍ਰਾਈਬ ਕਰਕੇ ਜਾਇਓ, ਨਹੀਂ ਤਾਂ ਮੈਂ ਤੁਹਾਨੂੰ ਵੀ ਨਹੀਂ ਬਖਸ਼ਣਾ।